ਤੇ ਮੈਨੂੰ ਲੱਗਦਾ ਜਿਹੜੇ ਜਿਹੜੇ ਉਧਰ ਦੀ ਲੰਘ ਕੇ ਕੱਲ ਪਰਸੋਂ ਆਏ ਟੋਲ ਦੇ ਕੇ ਆਏ ਉਹਨੇ ਟੋਲ ਤਾਂ ਹਲੇ ਵੀ ਦੇਣਾ ਪੈ ਰਿਹਾ ਮਗਰ ਡਰਾਮਾ ਮੁੱਕ ਗਿਆ ਉਹ ਜਿਹੜੀ ਜਹਾਜ਼ ਦੀ ਚੁੰਝ ਹੁੰਦੀ ਆ ਨਾ ਉੱਥੋਂ ਆ ਨਵਜੋਤ ਸਿੰਘ ਬੁੱਧੂ ਨੂੰ ਅੱਗੇ ਬੰਨ ਕੇ ਲੈ ਕੇ ਜਾਈ ਲੁਧਿਆਣਾ ਵਿੱਚ ਸੰਸਦ ਮੈਂਬਰ ਰਮਨੀਤ ਬਿੱਟੂ ਅਤੇ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ ਵੱਲੋਂ बंद करवाया टोल प्लाजा भावे खुल गया पर इस मामले ते सियासत ज्यों दी त्यों बरकरार है। पहला आम आदमी पार्टी अते हुण श्रोमणी अकाली दल वालों बिट्टू ते टोल मामले नूं लैके गंभीर दोष लाए गए ने। साबका अकाली मंत्री बिक्रम मजीठिया मुताबिक रमनीत बिट्टू ने सब ड्रामा लोक सभा चोणां लई फंड उगराउण लई कीता। समा ते वक्त भरावो इहदी पहचान बड़ी जरूरी है। जिस जिले च मैं आया इस जिले च अज तो कुछ दिन पहला भी खबर लगिया सी मौजूदा जेड़ी हुक्मरान दे इत्थे वड्डी जित होई है। सारी कांग्रेस मैनू लगदा है इको सीट है जेड़ी उन्हां तो लांबे गई नहीं तां जिले च वड्डी जित कांग्रेस पार्टी दी होई। लोगों ने बहुत वड्डा विश्वास कांग्रेस पार्टी च अज तो दो साल पहला कीता मगर ये ठाठा मारदा कट्ठ इस गल की गवाही भर रहा है कि अज ओह लोग अज आपदे आप नू ठगे महसूस करते हैं। अज ये महसूस करते हैं पंजाब की नौजवानी पंजाब का किसान पंजाब का व्यापारी पंजाब दा दलित वीर पंजाब दी बैकवर्ड क्लास कि सानू जो ठगण दा काम कांग्रेस ने कीता उन्हां नू हुण सबक सिखाउण दा समा उन्हां नू जगाउण दा समा हुण तुरिया हुंदा। मैं हैरान हो गया कि अज तो कुछ दिन पहला इत्थों दे एमपी साहब ने एक ड्रामा कीता टोल प्लाजे च। टोल प्लाजे च ड्रामा तो सारा दिन चलिया कि हुण तो टोल नहीं देना पैना ते मैनू लगता जेड़े जेड़े उधर दी लंघ के कल परसों आए टोल दे के आए उन्हें टोल तो हले भी देना पै रहा है मगर ड्रामा मुक गया। ड्रामा मुक क्यों गया? क्योंकि मैनू लगता टोल प्लाजा वालिया ने इलैक्शन फंड देता बिट्टू जी नू लुधियाने चो मैं 16 MLA बनते कि 14 चो 13 कांग्रेस ते या चलो नहीं 11 दो ही एक वो दो दूजे ने एक अपना बाकी 11 इन्हां दे आ 11 MLA 14 चो मतलब कि 85% 80% नंबर ते भरावो मैं थोनू पुछना चाहुंदा कैप्टन अमरिंदर सिंह दा एक नारा सी कैप्टन ने सौ चुकी हर घर एक नौकरी पक्की ते थोड़े आंढी गवांढी नू किते थोड़े धी पुत नू मामे दे पुत नू चाचे दे पुत नू चाची दे भूआ दे किसे पुत धी नू कोई नौकरी नौकरी मिली कि नहीं मिली? एक नू नौकरी मिली है बेरोज आ जड़ा उच्ची दे नहीं दस्सियो नौ ओ पुछता लैण दिओ काले पै जांदे असल च असल च बेरोजगार उस तो वध तां कोई सी भी नहीं। एक मुंडा MP बनया दूजा MLA बनया इको घरे बैठिया सी बेरोजगार बेचारा उन्हू डिप्टी बनाता किनू मिली है नौकरी? आ थोनू मिली जी जदो आवे ना थोड़े घर च ते उन्हू इको गल कहना साडा हक इत्थे रख किथे साडी नौकरी। वेखो भरावो गल्ला ड्रामे करने मैनू लगता वह सीरियल पता नहीं वेख्या कि नहीं वेख्या कभी सास भी बहू सी ओह जिहा सीरियल कहिंदे बाबा चलदा या
ਉਹ ਕਪਿਲ ਸ਼ੋਅ ਦਾ ਲਾਫਟਰ ਚੈਨਲ ਜਾਂ ਉਹ ਸਰਕਾਰ ਦੇ ਤਾਂ ਉਹ ਹਾਲਾਤ ਬੜੇ ਆ, ਇਹ ਸਾਰੀ ਸਰਕਾਰ ਹੀ ਲਾਫਟਰ ਚੈਨਲ ਬਣੀ ਪਈ ਆ, ਕੋਈ ਹਾਲਾਤ ਨਹੀਂ। ਲੋਕਾਂ ਨੂੰ ਕਿਵੇਂ ਮੂਰਖ ਬਣਾਉਣਾ, ਲੋਕਾਂ ਨਾਲ ਕਿਵੇਂ ਫਰੇਬ ਕਰਨਾ, ਲੋਕਾਂ ਨਾਲ ਕਿਵੇਂ ਚਾਲਾਂ ਖੇਡਣੀਆਂ, ਇਹ ਮੌਜੂਦਾ ਕਾਂਗਰਸ ਦੀ ਪਹਿਚਾਣ ਹੋ ਗਈ ਹੈ। ਕੱਲ੍ਹ ਮੈਨੂੰ ਕੋਈ ਪ੍ਰੈਸ ਵਾਲਾ ਕਹਿੰਦਾ, ਕਹਿੰਦਾ ਜੀ ਹੁਣ ਕਹਿੰਦੇ ਡਾਕਟਰ ਮਨਮੋਹਨ ਸਿੰਘ ਜੀ MP ਦੀ ਇਲੈਕਸ਼ਨ ਲੜਨ। ਮੈਂ ਕਿਹਾ ਉਹ ਤਾਂ ਸਪਸ਼ਟ ਹੀ ਹੈ ਕਿ ਹੁਣ ਸਾਰੇ ਡਰਾਮੇ ਮੁੱਕ ਗਏ, ਹੁਣ ਅਖੀਰਲਾ ਡਰਾਮਾ ਰਚ ਦਿਓ, ਕਿਉਂਕਿ ਕੈਪਟਨ ਨੂੰ ਵੋਟ ਨਹੀਂ ਪੈਣੀ, ਕਾਂਗਰਸ ਨੂੰ ਉਹਨਾਂ ਦੀ ਮਾੜੀ ਕਾਰਗੁਜ਼ਾਰੀ ਦੀ ਵੋਟ ਨਹੀਂ ਪੈਣੀ। ਅਤੇ ਹੁਣ ਲਿਆ ਕੇ ਡਾਕਟਰ ਮਨਮੋਹਨ ਸਿੰਘ ਜੀ ਨੂੰ ਖੜ੍ਹਾ ਕਰ ਦਿਓ, ਅਤੇ 86 ਸਾਲ ਦੀ ਉਮਰ ਦੇ ਬਜ਼ੁਰਗ ਦਾ ਸ਼ਾਇਦ ਲੋਕ ਲਿਹਾਜ਼ ਕਰਕੇ ਕੈਪਟਨ 'ਤੇ ਫਿਰ ਭਰੋਸਾ ਕਰ ਜਾਣਗੇ। ਮਗਰ ਲੋਕ ਬੜੇ ਸਿਆਣੇ ਹੋ ਗਏ ਆ, ਲੋਕਾਂ ਨਾਲ ਘਰ ਘਰ ਨੌਕਰੀ ਦਾ ਲਾਰਾ ਲਾਇਆ, ਝੂਠ ਬੋਲਿਆ, ਭਰਾਵੋ ਮੌਜੂਦਾ ਨੂੰ ਤਾਂ ਤਨਖਾਹਾਂ ਨਹੀਂ ਮਿਲਦੀਆਂ, ਟੀਚਰ ਧਰਨੇ 'ਤੇ, ਨਰਸਾਂ ਧਰਨੇ 'ਤੇ, ਮਿਨਿਸਟਰ ਦੇ PA ਧਰਨੇ 'ਤੇ, ਕੋਈ ਮਹਿਕਮਾ ਇਹ ਜਿਹਾ ਨਹੀਂ ਜਿਹੜਾ ਧਰਨੇ 'ਤੇ ਨਾ ਬੈਠਿਆ ਹੋਵੇ। ਮੌਜੂਦਿਆਂ ਨੂੰ ਤਾਂ DA ਨਹੀਂ ਮਿਲ ਰਿਹਾ, DA, TA, PF ਉਹ ਸਾਰਾ ਹੀ ਬੰਦ ਹੋ ਗਿਆ, ਅਤੇ ਨਵਿਆਂ ਨੂੰ ਨੌਕਰੀ ਦੀ ਤਨਖਾਹ ਕਿੱਥੋਂ ਦੇ ਦੇਣੀ ਸੀ। ਬਿਕਰਮ ਮਜੀਠੀਆ ਦੇ ਨਿਸ਼ਾਨੇ 'ਤੇ ਨਾ ਸਿਰਫ ਰਵਨੀਤ ਬਿੱਟੂ ਸਗੋਂ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ ਦਾ ਮਹਿਲਾ ਅਧਿਕਾਰੀ ਨਾਲ ਹੋਇਆ ਵਿਵਾਦ ਵੀ ਰਿਹਾ। ਇਸ ਤੋਂ ਇਲਾਵਾ ਦਵਿੰਦਰ ਘੁਬਾਇਆ ਦੀ ਮਹਿਲਾ SH ਨੂੰ ਧਮਕੀ 'ਤੇ ਵੀ ਮਜੀਠੀਆ ਨੇ ਖੂਬ ਤੰਜ ਕੱਸੇ। ਆ ਤੁਹਾਡਾ ਮੰਤਰੀ ਹੈ ਕਿੱਥੇ? ਮੈਂ ਉਹ ਮੰਤਰੀ ਨੂੰ ਪੁੱਛਿਆ ਸੀ, ਮੈਂ ਕਿਹਾ ਕੋ ਵਿਚਾਰੀ ਸਾਡੀ ਸਤਿਕਾਰਯੋਗ ਭੈਣ ਕਿੱਥੇ ਪ੍ਰੋਗਰਾਮ 'ਤੇ ਲੇਟ ਹੋ ਗਈ, ਅਤੇ ਊਂ ਤਾਂ ਬੜਾ ਸਿੱਧਾ ਜਿਹਾ ਬਣਦਾ, ਉਹਦੇ DO ਮੈਡਮ ਦੇ ਗੱਲ ਪਈ ਗਿਆ ਕਿ ਤੁਸੀਂ ਲੇਟ ਕਿਉਂ ਆਏ ਹੋ। ਜਿਹੜਾ ਧੀ ਭੈਣ ਦਾ ਸਤਿਕਾਰ ਨਾ ਕਰੇ, ਭਰਾਵੋ ਉਹਨਾਂ ਦੀ ਸੋਚ ਕਿਹੋ ਜਿਹੀ ਹੋ ਸਕਦੀ ਹੈ ਤੁਸੀਂ ਆਪ ਅੰਦਾਜ਼ਾ ਲਾਉਂਦੇ ਹੋ। ਇੱਕ ਇਹਨਾਂ ਦਾ MLA ਹੈ ਫਾਜ਼ਿਲਕਾ ਤੋਂ, ਉਹਦੀ ਵੀਡੀਓ ਤਾਂ ਵੇਖੀ ਹੋਣੀ ਤੁਸੀਂ, ਜਿਹੜਾ ਉਹਨੇ ਵਿਚਾਰੀ ਨੇ ਚਲਾਨ ਕੱਟਤਾ, ਕਿਸੇ ਨੇ ਹੈਲਮਟ ਨਹੀਂ ਪਾਈ ਸੀ, ਕਿਸੇ ਦਾ ਨੰਬਰ ਨਹੀਂ ਲੱਗਿਆ, ਉਹਦਾ ਆਪਦਾ ਕੰਮ ਕਰ ਰਹੀ ਸੀ ਕਿ ਕਿਤੇ ਐਕਸੀਡੈਂਟ ਨਾ ਹੋ ਜਾਏ, ਨੁਕਸਾਨ ਨਾ ਹੋ ਜਾਏ ਕਿਸੇ ਧੀ ਪੁੱਤ ਦਾ। ਉਹ ਅੱਗੇ ਉਹ ਫੋਨ 'ਤੇ ਕਹਿੰਦਾ, ਤੂੰ ਰੱਬ ਤਾਂ ਨਹੀਂ ਲੱਗ ਗਈ, ਥਾਣੇਦਾਰ ਹੀ ਲੱਗੀ ਹੈ। ਦੱਸੋ ਉਹ ਵਿਚਾਰੀ ਨੂੰ, ਉਹਨੇ ਕਿਹਾ ਸਰ ਮੈਂ ਤਾਂ ਆਪਦਾ ਕੰਮ ਕਰ ਰਹੀ ਸੀ। ਕਹਿੰਦਾ ਕੰਮ ਘੁੰਮ ਨਹੀਂ ਆਪਦਾ, ਜੁੱਲੀ ਜੁੱਲੀਆ ਜੁੱਲੀ ਬਿਸਤਰਾ ਚੱਕ ਲੈ, ਪਤਾ ਨਹੀਂ ਹੋਰ ਤਰੀਕੇ ਨਾਲ ਬੋਲਦਾ ਸੀ। ਅਤੇ ਮੈਂ ਵਿਧਾਨ ਸਭਾ 'ਚ ਪੁੱਛਿਆ, ਮੈਂ ਕਿਹਾ ਆਹ ਤੁਹਾਡਾ ਵਜ਼ੀਰ ਬੈਠਿਆ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਜੀ, ਇਹ ਕਹਿੰਦਾ 50% ਰਿਜ਼ਰਵੇਸ਼ਨ ਕਰ ਦੇਣੀ ਹੈ ਬੀਬੀਆਂ ਵਾਸਤੇ। ਅਤੇ ਮੈਂ ਕਿਹਾ 50 ਦੀ ਜਗ੍ਹਾ 100 ਕਰ ਦਿਓ। ਮਗਰ ਜੇ ਕਾਂਗਰਸੀਆਂ ਨੇ ਇਸੇ ਤਰ੍ਹਾਂ ਸਾਡੀਆਂ ਧੀਆਂ ਭੈਣਾਂ ਨਾਲ ਪੇਸ਼ ਆਉਣਾ, ਅਤੇ ਮੈਂ ਕਿਹਾ ਫੋਕੀ ਰਿਜ਼ਰਵੇਸ਼ਨਾਂ ਦਾ ਫਾਇਦਾ ਕੋਈ ਨਹੀਂ। ਇੰਨਾ ਹੀ ਨਹੀਂ, ਬਿਕਰਮ ਮਜੀਠੀਆ ਨੇ ਸਟੇਜ ਤੋਂ ਨਵਜੋਤ ਸਿੰਘ ਸਿੱਧੂ ਨੂੰ ਇੱਕ ਵਾਰ ਫਿਰ ਤੋਂ ਨਚਾਰ ਮੰਤਰੀ ਕਹਿ ਕੇ ਸੰਬੋਧਨ ਕਰ ਦਿੱਤਾ। ਆ CLU ਦਾ ਕਰੋੜਾਂ ਰੁਪਈਆ ਦਾ ਚੂਨਾ ਲਾ ਕੇ, ਅਤੇ ਇੱਕੋ ਮੰਤਰੀ ਹੈ ਜੇ ਨਾਚਾ ਮੰਤਰੀ, ਉਹਦਾ ਤਾਂ ਪਤਾ ਹੀ ਹੋਣਾ, ਜਿਹੜਾ ਕਹੀ ਜਾਂਦਾ ਸਾਡੇ ਫੌਜੀਆਂ ਦਾ, ਉਹਨਾਂ ਦੀ ਕਿਵੇਂ ਐਡੀ ਬਹਾਦਰ ਉਹਨਾਂ ਨੇ ਕੰਮ ਕੀਤਾ ਕਿ ਉਹਨਾਂ ਨੇ ਜਾ ਕੇ 48 ਸਾਲਾਂ ਬਾਅਦ ਪਾਕਿਸਤਾਨ ਦੀ ਧਰਤੀ 'ਤੇ ਜਾ ਕੇ ਦਹਿਸ਼ਤਗਰਦ ਜਿੱਥੇ ਬੈਠੇ, ਜਿਨ੍ਹਾਂ ਨੇ ਸਾਡੇ ਬਹਾਦਰ ਸੈਨਿਕ ਸ਼ਹੀਦ ਕੀਤੇ ਸੀ, ਉਹਨਾਂ 'ਤੇ ਬੰਬ ਸੁੱਟਣ ਦਾ ਕੰਮ ਕੀਤਾ। ਅਤੇ ਉਹ ਵਿੰਗ ਕਮਾਂਡਰ ਅਭਿਨੰਦਨ ਨੇ, ਉਹਦੇ ਕੋਲ ਪੁਰਾਣਾ ਜਹਾਜ਼ ਸੀ, ਮਗਰ ਫਿਰ ਵੀ ਉਹਨਾਂ ਨੇ ਇਹ ਜਜ਼ਬਾ ਅਤੇ ਹਿੰਮਤ ਵਿਖਾਈ, ਉਹਨੇ ਪਾਕਿਸਤਾਨ ਫੌਜ ਦਾ ਲੇਟੈਸਟ ਜਹਾਜ਼ ਸਿੱਟ ਮਾਰਿਆ। ਅਤੇ ਸਾਡਾ ਇੱਕ ਇੱਥੋਂ ਵਜ਼ੀਰ ਕਹਿੰਦਾ, ਕਹਿੰਦਾ ਇਹ ਤਾਂ ਬੰਬ ਨਹੀਂ, ਇਹ ਬੰਬ ਦਰਖਤਾਂ 'ਤੇ ਸਿੱਟਿਆ ਆ, ਇਹ ਟੈਰਰਿਸਟਾਂ 'ਤੇ ਨਹੀਂ ਸਿੱਟੇ। ਮੈਂ ਤਾਂ ਵਿੰਗ ਕਮਾਂਡਰ ਅਭਿਨੰਦਨ ਨੂੰ ਬੇਨਤੀ ਕਰੂੰਗਾ ਕਿ ਮੌਕਾ ਫਿਰ ਆ ਜਾਣਾ ਜਾਣ ਦਾ, ਉਹ ਜਿਹੜੀ ਜਹਾਜ਼ ਦੀ ਚੁੰਝ ਹੁੰਦੀ ਆ ਨਾ, ਉੱਥੋਂ ਆ ਨਵਜੋਤ ਸਿੰਘ ਬੁੱਧੂ ਨੂੰ ਅੱਗੇ ਬੰਨ ਕੇ ਲੈ ਕੇ ਜਾਈ, ਆਪੇ ਉੱਥੇ ਵੇਖ ਆਊ ਕਿੱਥੇ ਕਿੱਥੇ ਬੰਬ ਡਿੱਗਿਆ ਨਹੀਂ ਡਿੱਗਿਆ। ਜੇ ਟਿਕਾਣੇ ਸਰ ਡਿੱਗ ਗਿਆ ਤਾਂ ਵੀ ਚੰਗਾ, ਨਹੀਂ ਡਿੱਗਿਆ ਤਾਂ ਇਹਨੂੰ ਸਿੱਟਿਆ ਹੀ ਪਿੱਛੇ ਆਸ਼ੂ ਵਰਗੇ ਤਾਂ ਖੁਸ਼ ਹੋ ਜਾਣਗੇ। ਲੋਕ ਸਭਾ ਚੋਣਾਂ ਤੋਂ ਪਹਿਲਾਂ ਰਵਨੀਤ ਬਿੱਟੂ ਨੇ ਟੋਲ ਪਲਾਜ਼ਾ ਖਿਲਾਫ ਮੋਰਚਾ ਖੋਲਿਆ ਤਾਂ ਸਵਾਲ ਉੱਠਣੇ ਲਾਜ਼ਮੀ ਸਨ। ਆਖਿਰਕਾਰ ਟੋਲ ਪਲਾਜ਼ਾ ਕਈ ਸਾਲਾਂ ਤੋਂ ਚਾਲੂ ਸੀ ਅਤੇ ਪਰਚੀਆਂ ਕੱਟੀਆਂ ਜਾਣੀਆਂ ਵੀ
ਤਾਂ ਪਹਿਲੀ ਸੱਟੇ ਦਿਮਾਗ 'ਚ ਸ਼ੱਕ ਪੈਦਾ ਹੋਣਾ ਲਾਜ਼ਮੀ ਸੀ। ਖੈਰ ਬਿੱਟੂ ਦਾ ਧਰਨਾ ਵੀ ਖਤਮ ਹੋ ਗਿਆ ਅਤੇ ਟੋਲ ਪਲਾਜ਼ਾ ਨੇ ਫੇਰ ਤੋਂ ਕੰਮ ਕਰਨਾ ਸ਼ੁਰੂ ਕਰ ਦਿੱਤਾ। ਪਰ ਬਿੱਟੂ ਦੇ ਧਰਨੇ ਨੇ ਵਿਰੋਧੀਆਂ ਨੂੰ ਬੈਠੇ ਬਿਠਾਏ ਨਵਾਂ ਮੁੱਦਾ ਜ਼ਰੂਰ ਦੇ ਦਿੱਤਾ। ਲੁਧਿਆਣਾ ਤੋਂ ਸੰਜੇ ਸੈਣੀ, ਪੰਜਾਬੀ ਲੋਕ ਚੈਨਲ।